हेलो जी, सत श्री अकाल। टूर फैमिली ब्लॉग विच थोड़ा स्वागत है जी। अज असी बाजार आए हुए हाँ, कुछ समान लेना सीगा। तो अज दिवाली कारण बाजार विच बहुत जेड़ा भीड़ भड़का, तो ये असी बाजार चो लगभग बाहर निकल आए हैं जी। जेड़ा मेन बाजार सीगा उत्थे तां वीडियो बनाउणा तां बहुत दूर, लंघना भी बहुत औखा सी। सारियां बाजार जिहड़ियां दुकानां ने सारियां ते बहुत ज़्यादा रौनक सी। असी सिर्फ ग्रोसरी दा थोड़ा जिहा समान लिया, ते पटाके अनंतवीर ने नहीं लए ने जी। वह ग्रोसरी दी शॉपिंग मैं थोड़े नाल अगे शेयर करूँगी। इत्थे अनंत दे पापा थोड़ा जिहा गए सीगे, जिहड़ा सी आटे वाली ढोली लई सी उह चक्कण गए सी, ते मैं गड्डी 'च बैठी नहीं, वीडियो बना ली। असी जिहड़ा सारा समान उह लै लिया सी, बस जिहड़ा कोई थोड़ा बहुता रहिंदा सीगा वह शाम नूं इहदे अनंत दे पापा लै आउणगे, क्योंकि उहनां नूं जल्दी सी जी, उहनां ने वापस आउणा सी फिर सानूं छड्ड के। इस महीने उहनां कोल बिल्कुल भी टाइम नहीं हुंदा, इस करके चलो ऐ आ मेन मेन चीज़ां सी लै गए हां जिहड़ियां सी आप खरीदणियां सी, बाकी ये लै लैणगे। ते हुण अनंत कहिंदा मैं कुछ खाणा गा, क्योंकि अनंत साढ़े नाल सवेर दा आया होया जी, इस करके बच्चे नूं चलो भुख लग गई आउंदी आ, कुछ बाजार जा के बच्चे नूं हो जांदा वी मैं कुछ खा लां। ते बाकी तां इह कुछ भी तंग नहीं करदा हैगा वी मैं कोई चीज़ लैणी आ जां कुछ भी, बिल्कुल भी नहीं। पटाके भी नहीं लए, सिर्फ थोड़े जे कैंडल्स लईयां ने, उह भी मैं तुहानूं दिखाऊंगी अगे, वीडियो शेयर करूंगी तुहाडे नाल। ते हुण असीं इहनूं कुछ खवावांगे जी, फिर बस घर जा रहे हां, क्योंकि बच्चे कल्ले जन सियाने बंदे नूं तां ऐ हो जांदा वी चलो की आपां किते खड़ांगे, बच्चे नाल आप भी चल ऐ हो जांदा वी चलो कोई गल नहीं खा लैंदे आ, बच्चा बच्चे दे नाल खड़िया जांदा बहाने नाल। ते इत्थे असीं 2 मिंट रुके आ बस सिर्फ अनंत नूं कुछ खवाउण लई, इहने बर्गर खाणा सीगा इस करके असीं रुके आ। ते बस इस तो बाद असी घर जावांगे जी, क्योंकि घर भी बहुत सारे काम ने, कल नूं दिवाली होण करके साफ सफाइयां भावें हो गईयां ने, फिर भी अज कुछ मिठा भी बनावांगे। असी खाण वाली कोई मिठाई वगैरह मुल दी नहीं लई, वह असी घर ही बनावांगे, सिर्फ जिहड़ा सौदा लिया वह ही लिया। ते इत्थे अनंत अपने पापा नाल गया, मैं गड्डी 'च ही बैठी हाँ क्योंकि वह दोनों खाए आउणगे। हुणे अनंत मैनूं भी बुलाउण लग गया, बाकी सवेर दा टाइम सी जी ज़्यादा, क्योंकि शाम वेले खाण पीण वालियां चीज़ां ज़्यादा हुंदियां ने, सवेरे वेले तां हजे लेट ही खुलदे ने जिहड़े अपने ये फूड दे हुंदे ने पीज़े वगैरह दे। इत्थे हुण अंदर चल के देखदे आं की खांदा अनंत वीर। पहलां तां बर्गर दी फरमाइश ही कीती सी। जेकर तुसी मेरे चैनल ते नवे हो तां चैनल नूं सबसक्राइब कर लियो जी, लाइक कमेंट ते शेयर भी कर दियो। ते इत्थे अनंत वीर बैठा होया, बट बनाउण विच बहुत टाइम ला दिंदे ने, थोड़ा जिहा इत्थे सानूं अद्धा घंटा लग गया सीगा। इस तों बाद असीं घर आ गए सी। सत श्री अकाल जी, हुण असीं आ गए आ घर, ते हुण जिहड़ा समान लै के आए आ असीं तुहानूं उह दिखा रहे हां गे। ਇਹ ਅੱਜ ਅਨੰਤ ਕਹਿੰਦਾ ਮੈਂ ਤੁਹਾਡੀ ਹੈਲਪ ਕਰਨੀ ਆਇਆ, ਜਿਹੜਾ ਗਰੋਸਰੀ ਦਾ ਸਮਾਨ ਜਾਂ ਕੁਛ ਹੋਰ ਸ਼ੋਪਿੰਗ ਕਰਕੇ ਲੈ ਕੇ ਆਏ ਹਾਂ। ਸਾਰਿਆਂ ਤੋਂ ਪਹਿਲਾਂ ਤਾਂ ਜੀ ਇੱਕ ਅਸੀਂ ਇਹ ਆਟੇ ਵਾਲੀ ਢੋਲੀ ਲੈ ਕੇ ਆਏ ਹਾਂ। ਸਾਡੀ ਜਿਹੜੀ ਪਹਿਲਾਂ ਵਾਲੀ ਆਟੇ ਵਾਲੀ ਢੋਲੀ ਸੀਗੀ ਉਹ ਛੋਟੀ ਸੀਗੀ, ਅਤੇ ਹੁਣ ਅਸੀਂ ਇਹ ਲੈ ਕੇ ਆਏ ਹਾਂ, ਕੁਛ ਉਹ ਪਲਾਸਟਿਕ ਦੀ ਸੀਗੀ, ਇਹਦੀ ਨਹੀਂ ਸੀਗੀ ਜਹਾਜ਼, ਇਹ ਹੈਗੀ ਹੈਗੀ ਜਹਾਜ਼ਾਂ ਜਿਹੇ ਦੀ ਚਾਦਰ ਦੀ ਹੈ, ਜਿਹੜੇ ਦੀਆਂ ਪੇਟੀਆਂ ਬਣਦੀਆਂ ਹੁੰਦੀਆਂ ਨੇ, ਅਤੇ ਇਹ ਅਸੀਂ 650 ਦੀ ਲੈ ਕੇ ਆਏ ਹਾਂ। ਇਹ ਥੋੜ੍ਹੀ ਜਿਹੀ ਚਾਦਰ ਹੈਵੀ ਹੈ, ਇਸ ਕਰਕੇ ਇੱਕ ਇਹਦੇ ਨਾਲ ਦੀ 500 ਦੀ ਵੀ ਸੀ, ਪਰ ਇਹ 650 ਦੀ ਦਿੱਤੀ ਹੈ। ਅਤੇ ਦੂਸਰਾ ਅਸੀਂ ਲੈ ਕੇ ਆਏ ਹਾਂ ਇਹ ਮੇਜ਼ ਦਾ ਕਵਰ, ਅਤੇ ਸੇਮ ਲੈ ਕੇ ਆਈ ਹਾਂ ਜੀ ਕੰਬਲ ਦੇ ਕਵਰ, ਇਸ ਤਰ੍ਹਾਂ ਦੇ ਇਹ ਡਿਜ਼ਾਇਨ ਬਣਿਆ ਹੋਇਆ ਇਹਨਾਂ ਦੇ ਵਿੱਚ, ਇਹਦੇ ਬੈਕ ਸਾਈਡ ਵੀ ਇਹ ਕਲਰ ਹੈ। ਇਹ ਮੈਂ 2 ਲੈ ਕੇ ਆਈ ਹਾਂ, ਇਹ ਦੂਸਰੇ ਦਾ ਇੱਕ, ਇਹ ਸੇਮ ਇੱਕੋ ਜੀ ਨਹੀਂ ਮਿਲੇ ਜੀ, ਇਹ ਅਲੱਗ ਅਲੱਗ ਇਸ ਕਰਕੇ ਲਏ ਨੇ। ਇਹਦੇ ਵੀ ਨੀਚੇ ਰੈੱਡ ਕਲਰ ਦਾ ਕੱਪੜਾ ਲੱਗਿਆ ਹੋਇਆ, ਇੱਧਰ ਪਲੇਨ ਹੈ, ਇੱਧਰ ਪ੍ਰਿੰਟ ਵਾਲਾ ਕੱਪੜਾ।
ਪਲਾਸਟਿਕ ਦੇ ਡੱਬੇ ਇਹਦੇ ਵਿੱਚ ਇਹ ਚਾਰ ਡੱਬੇ ਨੇ ਇਸ ਤੋਂ ਛੋਟਾ ਛੋਟਾ ਚਾਰ ਡੱਬੇ ਨੇ ਅੱਗੇ ਸੌਸ ਵਾਲੀ ਬੋਤਲ ਲੈ ਕੇ ਆਏ ਆ ਆਪਾਂ ਇਹ ਪੋਚਾ ਲੈ ਕੇ ਆਏ ਹਾਂ ਇਹ ਇਸ ਤਰ੍ਹਾਂ ਬਾਲਟੀ ਵਾਲਾ ਤੇ ਪਹਿਲਾਂ ਸਾਡਾ ਪੋਚਾ ਸੀ ਜਿਹੜਾ ਟੁੱਟ ਗਿਆ ਸੀ ਇਹਦੇ ਨਾਲ ਇਹ ਦੋ ਮਿਲੇ ਨੇ ਇਸਦੇ ਇੱਕ ਲੈ ਕੇ ਆਏ ਜੀ ਸੌਸ ਵਾਲੀ ਬੋਤਲ ਤੇ ਮਾਮ ਜਿਸਤਾ ਲੈ ਕੇ ਆਏ ਹਾਂ ਟਿੱਕੇ ਲੈ ਕੇ ਆਏ ਹਾਂ ਚਾਹ ਪੁੰਨੀ ਕਿਉਂਕਿ ਪਲਾਸਟਿਕ ਦੀ ਚਾਹ ਪੁੰਨੀ ਜ਼ਿਆਦਾ ਟਾਈਮ ਨਹੀਂ ਚੱਲਦੀ ਜੀ ਇਹ ਸਟੀਲ ਵਾਲੀ ਥੋੜ੍ਹਾ ਜਿਹਾ ਵੱਧ ਟਾਈਮ ਚੱਲ ਜਾਂਦੀ ਹੈ ਹੁਣ ਮੈਂ ਤੁਹਾਨੂੰ ਗ੍ਰੋਸਰੀ ਦਿਖਾਉਣੀ ਅਸੀਂ ਕੀ ਲੈ ਕੇ ਆਏ ਹਾਂ ਇਹ ਦੇਸੀ ਘੀ ਲੈ ਕੇ ਆਏ ਹਾਂ ਜੀ ਕਿਉਂਕਿ ਦੀਵਾਲੀ ਵੇਲੇ ਜੋਤਾਂ 'ਚ ਪੈਂਦਾ ਗਾ ਦੇਗ ਦੂਰ ਚਲੀ ਜਾਂਦੀ ਹੈ ਇਹ ਮੈਂ ਮੈਦਾ ਲੈ ਕੇ ਆਈ ਹਾਂ ਇਹ ਬੇਸਣ ਲੈ ਕੇ ਆਏ ਆ ਇਹ ਫਟ ਗਿਆ ਇਹ ਕੋਲਗੇਟ ਲੈ ਕੇ ਆਏ ਆ ਜੀ ਤੇ ਇੱਧਰ ਇਹ ਲੈ ਕੇ ਆਏ ਹਾਂ ਅਸੀਂ ਭਾਂਡੇ ਸਾਫ਼ ਕਰਨ ਵਾਲੀਆਂ ਸਾਬਣ ਇਹ ਥੋੜ੍ਹਾ ਜਿਹਾ ਡਾਲਡਾ ਘੀ ਵੀ ਲੈ ਕੇ ਆਏ ਹਾਂ ਕਿਉਂਕਿ ਹੁਣ ਤਾਂ ਅਸੀਂ ਵਰਤਦੇ ਨਹੀਂ ਹੈਗੇ ਇਸ ਘੀ ਨੂੰ ਪਰ ਚਲੋ ਕਦੇ ਜ਼ਰੂਰਤ ਪੈ ਜਾਂਦੀ ਹੈ ਕੋਈ ਚੀਜ਼ ਇਸ ਇਹਦੇ ਵਿੱਚ ਵੀ ਬਣਾਉਣੀ ਪੈ ਜਾਂਦੀ ਹੈ ਅਸੀਂ ਰੋਟੀ ਚੋਪੜਨ ਨੂੰ ਵੀ ਮਲਾਈ ਵਰਤਦੇ ਹਾਂ ਜੀ ਇੰਨੀਆਂ ਸਾਬਣਾਂ ਲੈ ਕੇ ਆਏ ਕੱਪੜੇ ਧੋਣ ਵਾਲੀਆਂ ਇਹ ਰਿਫਾਈਨਡ ਲੈ ਕੇ ਆਏ ਹਾਂ ਇਹ ਸੂਜੀ ਹੈ ਜੀ ਤੇ ਨਮਕ ਮੇਰੀ ਹੈਲਪ ਕਰ ਰਿਹਾ ਆਮ ਫਟ ਗਿਆ ਉੱਤਰ ਬੁੱਝ ਕੇ ਇਹ ਮੋਠਾਂ ਦੀ ਦਾਲ ਹੈ ਕਿਉਂਕਿ ਸਰਦੀਆਂ ਦੇ ਵਿੱਚ ਵਧੀਆ ਲੱਗਦੀ ਹੈ ਮੋਠਾਂ ਦੀ ਦਾਲ ਹੈਗੀ ਹੈ ਜੀ ਮੂੰਗੀ ਇਹ ਮੂੰਗੀ ਤੇ ਇਹ ਗਲੇ ਹੋਏ ਛੋਲਿਆਂ ਦੀ ਦਾਲ ਹੈ ਮੂੰਗੀ ਇਸ ਕਰਕੇ ਵੱਧ ਲੈ ਕੇ ਆਏ ਹਾਂ ਜੀ ਕਦੇ ਬੇਬੇ ਜੀ ਬਿਮਾਰ ਹੋ ਜਾਂਦੇ ਨੇ ਫਿਰ ਖਿਚੜੀ ਬਣਾਉਣੀ ਪੈ ਜਾਂਦੀ ਹੈ ਇਹ ਅਮਚੂਰ ਪਾਊਡਰ ਤੇ ਇਹ ਲੈ ਕੇ ਆਏ ਜੀ ਅਸੀਂ ਰੰਗ ਕਾਰਡ ਰੰਗ ਕਾਰਡ ਦੀ ਮੈਂ ਅਲੱਗ ਤੋਂ ਵੀਡੀਓ ਬਣਾਉਂਗੀ ਵੀ ਇਹ ਕਾਹਦੇ ਲਈ ਲੈ ਕੇ ਆਏ ਹਾਂ ਇਹਦੇ ਵਿੱਚ ਇਹ ਸਰਫ ਹੈ ਜੀ ਇਹ ਸੁੱਕਾ ਦੁੱਧ ਹੈ ਜੀ ਐਵਰੀਡੇ ਦਾ ਦੀਵਾਲੀ ਦੀ ਸ਼ੋਪਿੰਗ ਬਸ ਸਿਰਫ ਦੋ ਚੀਜ਼ਾਂ ਲੈ ਕੇ ਆਏ ਜੀ ਇੱਕ ਇਹ ਕੈਂਡਲਸ ਲੈ ਕੇ ਆਇਆ ਨਾਲ ਤਾਂ ਮੈਂ ਖੋਲ ਲੈ ਨਾ ਤਿੰਨਾਂ ਨੂੰ ਦਿਖਾਉਂ ਤੇ ਇੱਕ ਇਹ ਪੀਜ਼ਾ ਸੌਸ ਲੈ ਕੇ ਆਏ ਹਾਂ ਇਹ ਵਾਲੀ ਪੀਜ਼ਾ ਸੌਸ ਮੈਂ ਘਰ ਦੀ ਬਣਾ ਲੈਂਦੀ ਹੈ ਜੀ ਪਰ ਹੁਣ ਥੋੜ੍ਹਾ ਜਿਹਾ ਟਾਈਮ ਨਹੀਂ ਸੀ ਇਸ ਕਰਕੇ ਰੈਡੀਮੇਡ ਲੈ ਕੇ ਆਏ ਹਾਂ ਤੇ ਇਹ ਜੈਮ ਲੈ ਕੇ ਆਇਆ ਅਨੰਤ ਆਪਣੇ ਲਈ ਇਹ ਥੋੜ੍ਹੇ ਜਿਹੇ ਖੇਡਣੇ ਲੈ ਕੇ ਆਇਆ ਜੀ ਕਿਉਂਕਿ ਜ਼ਿਆਦਾ ਤਾਂ ਕੋਈ ਖਾਂਦਾ ਨਹੀਂ ਹੈਗਾ ਕੁਛ ਹੋਰ ਸਮਾਨ ਵੀ ਬਣਾ ਲਵਾਂਗੇ ਇਹ ਮੈਗੀ ਲੈ ਕੇ ਆਇਆ ਦੋ ਪੈਕਟ ਅਨੰਤ ਇਹ ਖੋਲ ਲੈ ਬੇਟਾ ਇਹ ਖੋਲ ਦੇ ਇਹ ਸਿੰਪਲ ਮੋਮਬੱਤੀਆਂ ਨੇ ਇਹਦੇ ਵਿੱਚ ਇਹਦੇ ਵਿੱਚ ਐਵੇਂ ਮਟਕਿਆਂ ਜਿਹਾਂ ਦੇ ਵਿੱਚ ਜਿਹੜੇ ਕੈਂਡਲਸ ਬਣੀਆਂ ਹੋਈਆਂ ਨੇ ਬਸ ਨਾ ਅਸੀਂ ਦੀਵਾਲੀ ਲਈ ਸਿਰਫ ਇੰਨਾ ਕੁ ਕੁਛ ਹੀ ਲੈ ਕੇ ਆਏ ਹਾਂ ਕਿਉਂਕਿ ਅਨੰਤ ਨੇ ਪਟਾਕੇ ਵਗੈਰਾ ਨਹੀਂ ਲਏ ਅਸੀਂ ਕੋਈ ਜ਼ਿਆਦਾ ਦੀਵਾਲੀ 'ਤੇ ਖਰਚਾ ਨਹੀਂ ਕਰਦੇ ਤਾਂ ਸਾਡੀ ਸਿੰਪਲ ਜਿਹੜੀ ਕਿਚਨ ਲਈ ਗਰੋਸਰੀ ਦੀ ਸ਼ੋਪਿੰਗ ਹੈ ਦੀਵਾਲੀ ਦੀ ਤਾਂ ਸਾਡੀ ਬਸ ਇਹ ਕੈਂਡਲਸ ਨੇ ਬਸ ਜਿਹੜੇ ਜ਼ਰੂਰੀ ਕੰਮ ਲਈ ਭਾਂਡੇ ਸੀਗੇ ਅਸੀਂ ਉਹੀ ਲੈ ਕੇ ਆਏ ਹਾਂ ਜ਼ਿਆਦਾ ਨਹੀਂ ਲੈ ਕੇ ਆਏ ਕੱਢ ਰਹੇ ਹਾਂ ਹੋਰ ਕੁਛ ਵੀ ਮਿੱਠੇ ਵਿੱਚ ਘਰ ਬਣਾ ਲਵਾਂਗੇ
बस अज की वीडियो का एंड मैं इत्थी कर दी हाँ जी। मिलते हैं किसी नैक्सट ब्लॉग में। इस तो पहला मेरे वालों सारे हैप्पी दिवाली इन एडवांस। धन्यवाद जी।